ट्रूडो सरकार ने बच्चों नू एक झटका दिता है। कैनेडा ने अंतरराष्ट्रीय स्टूडेंट्स के लिए स्टडी रूल बदले ने, हुण स्टूडेंट्स नू मजबूत फाइनैंशियल बैकग्राउंड दिखाउणी होएगी। स्टूडेंट्स नू रहण सहण ते पढ़ाई की कुल लागत का अद्धे हिस्से का इंतजाम पेपरां दे विच दिखाउणा होएगा। पहला यह राशि विद्यार्थियों की पढ़ाई के पद्धर के आधार पर तय होंदी सी। कैनेडा के इमीग्रेशन रिफ्यूजी ते सिटीजनशिप मंत्री मार्क मिलर ने कहा कि स्टडी वीजा ते आउण वाले नू ये दिखाउणा चाहिए कि उन्हां कोल पहले साल के ट्यूशन ते यात्रा के खर्चे तो इलावा 20,635 कैनेडियन डॉलर यानी भारत के करीब 12,66,000 रुपए बनते हैं। ग्रेजुएशन के स्टूडेंट्स नू पहला सालाना 10,000 डॉलर का प्रबंध करना पैंदा सी। 1 जनवरी 2024 तो ये जिहड़े नवें नियम ने लागू होणगे। कैनेडा के इस फैसले का दुनिया भर के स्टूडेंट्स से सीधा असर पएगा, खास करके उन्हां परिवारां नू जिन्हां दी आर्थिक हालत काफ़ी कमजोर है पर वह किसी तरह अपने बच्चों को कैनेडा च पढ़ने लिए भेज देंगे ने। दस दिए कि कैनेडा च होर देशों के मुकाबले पढ़ाई सस्ती है, रहना खाना भी सस्ता है। अमेरिका ते यूरोप दीआं टॉप यूनिवर्सिटियां च जिन्नियां फीसां लईआं जांदियां ने उसकी अद्धी फीस कैनेडा की टॉप यूनिवर्सिटी के विच लगती है, पर हुण जिहड़ा ट्यूशन ते यात्रा खर्चा वह 20,635 कर दिता गया है। और किस तरीके का असर इस दे नाल खास करके जिहड़े स्टूडेंट्स कैनेडा जाते हैं उन्हां ते पएगा, सीधा न्यूज़ रूम चलते हैं। मेरे सहयोगी रणबीर जुड़े ने, रणबीर सिंह राणा न्यूज़ रूम तो। रणबीर पहला, सब तो पहला आपां इस फैसले नू जे सीधे तरीके नाल देखिए थोड़ा जा बरीकी दे विच समझना चाहवांगे, जिहड़े दर्शक साढ़े हले नहीं जानते कि किस पैसे की गल हो रही है, किहड़े कैनेडियन डॉलरस ने जिन्हां की गल हो रही है। जिहड़ा 10,000 रुपया आपां 10,000 डॉलर कहिंदे सी, हुण 20,635 डॉलर कहा जा रहा है। इंडियन रूपीज किन्ने क दा फर्क पैना है और थोड़ा जा डिटेल दे विच किस चीज़ वास्ते ये पैसा जिहड़ा है गवर्नमेंट वालों रखवाया जाता है जिहदे चुन वाधा करता। ये बहुत वड्डी खबर है खासकर पंजाब दे लई, क्योंकि पंजाब तो हर साल लखां विद्यार्थी जिहड़े ने ओ कैनेडा जा रहे ने, जहाज भर भर के जा रहे ने। ते जिहड़ा खर्चा है जेकर गल कीती जावे तां पहलां जिथे एक साल नू दी स्टूडेंट नू फीस देनी पैंदी सी तां हुण उस दे विच एक GIC भी देनी पैंदी सी, जिहड़ी पहलां जिहड़ी आ 10,000 डॉलर सी, भाव के 6.5 to 7 lakh दे विच विच सीगी, तां सीधा सीधा उस नू डबल कर दिता गया है। 20,635 डॉलर कर दिता गया, भाव के जे पहला 7 lakh देनी पैंदी सी तां सीधा 14 lakh रुपया हुण GIC देनी पवेगी। ये GIC एक अमाउंट है जिहड़ी उत्थे जाके सर्टिफिकेट भी लैना पैंदा है कि साडे कोल इन्नी राशि है जिहड़ी असी साल दे विच अपने रहन सहन ते खर्च करांगे। तां जिहड़ी हुण कैनेडियन सरकार है, मार्क मिलर ने, इमीग्रेशन मिनिस्टर ने, उन्होंने कहा है कि जिहड़ी कैनेडा की कॉस्ट ऑफ लिविंग है वह वध चुकी है पिछले 15-20 सालों के। वो कहिंदे कि पहला असी 10,000 डॉलर GIC लेंदे सी, रहन सहन का खर्च विद्यार्थी नू नाल लेके आना पैंदा सी, तां उस नू क्योंकि कॉस्ट ऑफ लिविंग वधी है तां उस नू 20,635 डॉलर कर दिता गया। तां सीधा सीधा जेकर समझिया जावे तां 7 lakh रुपए का बोझ पंजाब दे एक स्टूडेंट प्रति स्टूडेंट ते होर पै जाएगा। जे तुसीं इहनू मल्टीप्लाई करके लखां च देखदे हो तां इह जिहड़ी राशि है करोड़ों च पहुंच जाएगी, करोड़ों तो भी वध सकती है विजय। क्योंकि रणबीर आम तौर पर देखा गया कि इच्छा तो अजकल हर एक माँ बाप की है, चाहे वह कितना भी वैल ऑफ है या चाहे वह कितना भी आर्थिक तौर पर कमजोर है कि अपने बच्चों नूं बाहर भेजा जाए, उसके लिए औखे सौखे पैसे का इंतजाम भी करते हैं। बहुत सारिया जदों गल्लां सामने आउंदियां ने, करजे की गल हुंदी है तो उस दे विच एक वड्डा फैक्टर यह आउंदा कि औखे सौखे जमीन पर करजा लैके भेजा गया या जो भी उन्हां दा कारोबार है उसते करजा लैके भेजा गया। पर इस राशि का एकदम अचानक वध जाना की आपां इह समझ सकते हैं कि हुण जिहड़ी रफ्तार चल रही सी उस रफ्तार दे विच खड़ोत जरूर यह राशि पाएगी? देखो विजय, इस दे विच एक जिहड़ी डेट है बहुत नेड़े है, मतलब 1 जनवरी 2024, यह नहीं कि एक साल होर, बिल्कुल तुसी देखो दिसंबर महीना चल रहा है, बिल्कुल एकदम जिहड़ा फरमान हैगा यह हैगा, क्योंकि यह नहीं हैगा कि तुहानू टाइम मिल गया इसके अगले तुसी 2-3 महीने च अपने आप नू कवर कर लिया, जिहड़ा नहीं एकदम फैसला जिहड़ा वह लागू हो गया 1 जनवरी 2024 तो। ते इहदे विच देखो 2-3 पॉइंट जिहड़े समझण वाले ने, एक तां बहुत सारे पंजाब दे लोक जिहड़े ने वह करजा चुकदे ने, करजा बैंक तों लोन लैके चुकिया जांदा है, ते बैंक तों लोन लैंदे ने, आड़तीए तों लिया जांदा है, जां जिहदे कोल कोई जमीन जायदाद हैगी आ वह वेचदा भी है जां गहने भी रखदा है, सारे तरह के आपां नूं पता है पंजाब दे लोक, क्योंकि एक विद्यार्थी ते जेकर पहलां दी गल कीती जावे सीधा सीधा एक साल की फीस, हालांकि कॉलेज टू कॉलेज, यूनिवर्सिटी यूनिवर्सिटी वेरी करती है,
पर एक अंदाजे के मुताबिक 10 to 12 lakh एक साल की फीस 7 to 7 lakh रुपया पहले जी आई सी लगती सी 12 ते जे 7-8 lakh 20 lakh रुपया 2 lakh रुपए की टिकट 22 lakh रुपया 2 lakh की शॉपिंग 24 lakh रुपया लख 2 lakh कोल भी लेके जाता है तो 25 lakh रुपया एक एवरेज स्टूडेंट जिहड़ा ए कैनेडा जाने वाला उसते खर्च हुंदा ਤਾਂ ਹੁਣ ਤੁਸੀਂ ਦੇਖੋ ਕਿ 25 ਤੋਂ ਜਦੋਂ 7 lakh ਹੋਰ ਵੱਧ ਗਿਆ ਜਿਹੜੀ ਜੀ ਆਈ ਸੀ ਹੈ 7 lakh ਤੋਂ ਡਬਲ ਹੋ ਗਈ 14 lakh ਤਾਂ 7 lakh ਰੁਪਇਆ ਹੋਰ ਵੱਧ ਗਿਆ ਤਾਂ ਤੁਸੀਂ ਦੇਖੋ ਕਿ 25 ਤੋਂ ਸਿੱਧਾ 32 lakh ਤੇ ਪਹੁੰਚ ਗਈ ਇਹ ਅਮਾਊਂਟ ਤਾਂ ਹੁਣ ਕਰਜ਼ਾ ਦਾ ਭਾਰ ਹੈ ਜਿਹੜਾ ਉਹ ਵੀ ਵੱਧ ਗਿਆ ਤੇ ਇੱਕ ਹੋਰ ਜਿਹੜੀ ਇਹਦੇ ਵਿੱਚ ਗੱਲ ਹੈਗੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕੈਨੇਡਾ ਦੇ ਵਿੱਚ ਕੰਮ ਨਹੀਂ ਮਿਲ ਰਿਹਾ ਬਹੁਤ ਸਾਰੇ ਸਟੂਡੈਂਟ ਜਿਹੜੇ ਨੇ ਪਹਿਲਾਂ ਕੀ ਹੁੰਦਾ ਸੀ ਜਦੋਂ ਜਾਂਦੇ ਸੀ ਤਾਂ ਨਾਲ ਦੀ ਨਾਲ ਕੰਮ ਲੱਗ ਜਾਂਦੇ ਸੀ ਆਪਣੀ ਜਿਹੜੀ ਫੀਸ ਆ ਅਗਲੀ ਉਹ ਕੱਢ ਲੈਂਦੇ ਸੀਗੇ ਪਰ ਹੁਣ ਦੂਜੇ ਸਾਲ ਦੀ ਵੀ ਫੀਸ ਮਾਪਿਆਂ ਤੋਂ ਮੰਗਵਾਈ ਜਾ ਰਹੀ ਹੈ ਤਾਂ ਇਹਦਾ ਬਹੁਤ ਵੱਡਾ ਅਸਰ ਪੈਣਾ ਹੈ ਪੰਜਾਬ ਤੇ ਵਿੱਚ ਬਿਲਕੁਲ ਸਹੀ ਗੱਲ ਹੈ ਬਿਲਕੁਲ ਸਹੀ ਗੱਲ ਹੈ ਕਾਫੀ ਸਾਰੇ ਇਸ ਦੇ ਵਿੱਚ ਸਵਾਲ ਖੜੇ ਹੁੰਦੇ ਨੇ ਇੱਕ ਚੀਜ਼ ਇਸ ਦੇ ਵਿੱਚ ਹੋਰ ਹੈ ਰਣਬੀਰ ਕੇ ਇਸ ਫੈਸਲੇ ਦੀ ਕੁਝ ਵਜ੍ਹਾ ਸਮਝ ਆ ਰਹੀ ਹੈ ਕਿਉਂਕਿ ਆਮ ਤੌਰ ਤੇ ਮੰਨਿਆ ਜਾਂਦਾ ਸੀ ਪਿਛਲੇ ਦਿਨਾਂ ਦੇ ਵਿੱਚ ਕਿ ਕੈਨੇਡਾ ਦੀ ਇਕਨੋਮੀ ਦੇ ਵਿੱਚ ਇਸ ਚੀਜ਼ ਦਾ ਇੱਕ ਬੜਾ ਵੱਡਾ ਰੋਲ ਹੈ ਕੀ ਉਸੇ ਨੂੰ ਦੇਖਦੇ ਹੋਏ ਕਿਹਾ ਗਿਆ ਕਿ ਇਹਨਾਂ ਦੀ ਇੱਛਾ ਹੈ ਆਉਣਾ ਤਾਂ ਹੁੰਦਾ ਹੀ ਹੈ ਸਭ ਨੇ ਤਾਂ ਉਸੇ ਨੂੰ ਲੈ ਕੇ ਇੱਕ ਹੋਰ ਫੈਸਲਾ ਇਸ ਤਰੀਕੇ ਦਾ ਲਿਆ ਜਾਵੇ ਕਿ ਕੁਝ ਹੋਰ ਪੈਸਾ ਜਿਹੜਾ ਹੈ ਉਹਨਾਂ ਦੇ ਦੇਸ਼ 'ਚ ਆਵੇ ਜਾਂ ਫਿਰ ਕੋਈ ਹੋਰ ਵਜ੍ਹਾ ਵੀ ਇਸ ਦੇ ਪਿੱਛੇ ਆਪਾਂ ਮੰਨ ਸਕਦੇ ਹਾਂ ਇਸ ਫੈਸਲੇ ਦੇ ਅਚਾਨਕ ਐਡੀ ਜਲਦੀ ਲਾਗੂ ਕਰਨ ਦੇ ਵਿਜੇ ਦਰਅਸਲ ਹੁੰਦਾ ਕੀ ਹੈ ਕਿ ਸਮੇਂ-ਸਮੇਂ ਦੇ ਵਿੱਚ ਜਿਹੜੇ ਨਿਯਮ ਨੇ ਉਹਨਾਂ ਦੇ ਵਿੱਚ ਤਬਦੀਲੀ ਕੀਤੀ ਜਾਂਦੀ ਹੈ ਜਿਵੇਂ ਪਹਿਲਾਂ ਇੱਕ ਨਿਯਮ ਸੀਗਾ ਕਿ ਇੱਕ ਸਮੈਸਟਰ ਦੀ ਫੀਸ ਲਈ ਜਾਂਦੀ ਸੀ ਤਾਂ ਉਹ ਸਮੈਸਟਰ ਜਿਹੜਾ ਹੈ 5-6 ਮਹੀਨੇ ਦਾ ਹੁੰਦਾ ਸੀਗਾ ਤੇ ਫੀਸ ਜਿਹੜੀ ਆ ਉਹ 1 ਸਾਲ ਦੀ ਸਮਝ ਲਓ ਅੱਧੀ ਫੀਸ ਹੁੰਦੀ ਸੀਗੀ ਫਿਰ ਕੈਨੇਡਾ ਨੇ ਕਰਤਾ ਹੋਰ ਸਖਤ ਕਿ 1 ਸਮੈਸਟਰ ਦੀ ਬਜਾਏ 2 ਸਮੈਸਟਰ ਭਾਵ ਕਿ ਪੂਰੇ ਸਾਲ ਦੀ ਫੀਸ ਦੇਣੀ ਪਏਗੀ ਤੁਹਾਨੂੰ ਤੇ ਉਸ ਤੋਂ ਬਾਅਦ ਹੁਣ GIC ਜਿਹੜੀ ਹੈ ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਡਬਲ ਕਰਤੀ ਹੈ ਪਹਿਲਾਂ ਸਮੈਸਟਰ ਦੀ ਫੀਸ ਸਾਲ ਦੀ ਕੀਤੀ ਹੁਣ GIC ਵੀ ਡਬਲ ਕਰਤੀ ਤਾਂ ਇਹਦੇ ਵਿੱਚ ਇੱਕ ਤਾਂ ਸਿੱਧਾ-ਸਿੱਧਾ ਸਮਝ ਆਉਂਦਾ ਹੈ ਕਿ ਜਿਹੜਾ ਕੈਨੇਡਾ ਜਾਣਾ ਉਹ ਔਖਾ ਹੁੰਦਾ ਜਾ ਰਿਹਾ ਸਮੇਂ ਦੇ ਨਾਲ-ਨਾਲ ਦੂਜਾ ਕੈਨੇਡਾ ਸਰਕਾਰ ਤੇ ਇਹ ਬਹੁਤ ਵੱਡਾ ਉਹਨਾਂ ਲਈ ਚੁਣੌਤੀ ਪੈਦਾ ਹੋ ਗਈ ਕਿ ਵਿਦਿਆਰਥੀ ਜਹਾਜ਼ ਦੇ ਜਹਾਜ਼ ਭਰ ਕੇ ਆ ਰਹੇ ਨੇ ਲੱਖਾਂ ਦੇ ਵਿੱਚ ਆ ਰਹੇ ਨੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਜਦੋਂ ਕੰਮ ਨਹੀਂ ਮਿਲ ਰਿਹਾ ਤਾਂ ਉੱਥੇ ਦਿੱਕਤਾਂ ਆ ਰਹੀਆਂ ਨੇ ਮਹਿੰਗਾਈ ਵੀ ਵੱਧ ਰਹੀ ਹੈ ਇਨਫਲੇਸ਼ਨ ਰੇਟ ਵੀ ਵੱਧ ਰਿਹਾ ਏ ਤੇ ਇਸ ਕਰਕੇ ਉਹਨਾਂ ਨੇ ਇਹ ਜ਼ਰੂਰੀ ਕਰਤਾ ਕਿਉਂਕਿ ਦੇਖੋ ਇੱਕ ਸਿੱਧਾ-ਸਿੱਧਾ ਸਮਝਣ ਵਾਲੀ ਗੱਲ ਹੈ ਕਿ ਵੈਸੇ ਤਾਂ ਪੰਜਾਬ ਦੇ ਜਿਹੜੇ ਵਿਦਿਆਰਥੀ ਨੇ ਜਾਂ ਇੰਟਰਨੈਸ਼ਨਲ ਸਟੂਡੈਂਟਸ ਨੇ ਚਾਹੇ ਉਹ ਪੰਜਾਬ ਹਰਿਆਣਾ ਰਾਜਸਥਾਨ ਗੁਜਰਾਤ ਭਾਰਤ ਦੇ ਕਿਸੇ ਵੀ ਹਿੱਸੇ ਤੋਂ ਜਾਂਦੇ ਨੇ ਠੀਕ ਹੈ ਤਾਂ ਉਹ ਜਾਂ ਤਾਂ ਸਟੱਡੀ ਬੇਸ ਤੇ ਰਹੇ ਨੇ ਕਿ ਅਸੀਂ ਪੜ੍ਹਨ ਜਾ ਰਹੇ ਹਾਂ ਪਰ ਕਿਉਂਕਿ ਮੋਟਿਵ ਜਿਹੜਾ ਹੈ ਉਹ ਨਾਲ ਹੀ ਕੰਮ ਦਾ ਵੀ ਹੁੰਦਾ ਹੈ ਕਿਉਂਕਿ ਇਹ ਸਭ ਨੂੰ ਪਤਾ ਹੈ ਕਿ ਜਾਂਦੇ ਭਾਵੇਂ ਪੜ੍ਹਾਈ ਦੇ ਲਈ ਨੇ ਪਰ ਕਰਦੇ ਉੱਥੇ ਜਾ ਕੇ ਕੰਮ ਨੇ ਤੇ ਹੁਣ ਕੈਨੇਡਾ ਸਰਕਾਰ ਤੇ ਇਹ ਗੱਲ ਜਿਹੜੀ ਹੈ ਉਹਨਾਂ ਤੇ ਚੁਣੌਤੀ ਪੈਦਾ ਹੋ ਰਹੀ ਸੀ ਕਿ ਵਿਦਿਆਰਥੀ ਤਾਂ ਆ ਰਹੇ ਨੇ ਕੰਮ ਮਿਲ ਨਹੀਂ ਰਿਹਾ ਤੇ ਬਾਅਦ ਵਿੱਚ ਉਹ ਪ੍ਰੋਟੈਸਟ ਵਾਲੇ ਰਾਹ ਵੀ ਪੈ ਰਹੇ ਨੇ ਇਹ ਗੱਲ ਦੁਨੀਆ ਭਰ 'ਚ ਜਾਰੀ ਹੈ ਕਿ ਵਿਦਿਆਰਥੀਆਂ ਨੂੰ ਦਿੱਕਤਾਂ ਆ ਰਹੀਆਂ ਨੇ ਤਾਂ ਇਹ ਜਿਹੜਾ ਇਹ GIC ਦਾ ਵਧਾਉਣਾ ਕੋਸਟ ਆਫ ਲਿਵਿੰਗ ਵੱਧ ਗਈ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਪੈਸੇ ਹੁਣ ਨਾਲ ਹੀ ਲੈ ਕੇ ਆਓ ਪ੍ਰਬੰਧ ਆਪਣਾ ਪੂਰਾ ਕਰਕੇ ਆਓ ਜਿੰਨਾ ਚਿਰ ਤੁਸੀਂ ਪੜ੍ਹਨਾ ਹੈ ਉਹਦੇ ਤੁਹਾਡੇ ਕੋਲ ਪੈਸੇ ਉੱਥੇ ਰਹਿਣ ਸਹਿਣ ਦੇ ਤੇ ਤੁਹਾਡੀ ਸਟੱਡੀ ਦੇ ਹੋਣੇ ਚਾਹੀਦੇ ਨੇ ਜੀ ਵੀ ਯਾਨੀ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਲੋਕਲਸ ਨੇ ਹਰ ਸਰਕਾਰ ਜਿਹੜੀ ਹੈ ਉਹ ਆਪਣੇ ਲੋਕਲਸ ਦੇ ਉੱਪਰ ਜ਼ਿਆਦਾ ਫੋਕਸ ਕਰਦੀ ਹੈ ਕਿ ਜਿਹੜੇ ਮਾਈਗ੍ਰੈਂਟਸ ਨੇ ਉਹ ਆ ਕੇ ਘੱਟੋ ਘੱਟ ਉਹਨਾਂ ਦਾ ਹੱਕ ਨਾ ਕਿਸੇ ਤਰੀਕੇ ਮਾਰ ਲੈਣ ਔਰ ਕੈਨੇਡਾ ਕਿਉਂਕਿ ਇੱਕ ਵੱਡਾ ਸਰੋਤ ਹੈ ਆਮਦਨ ਦਾ ਉਸ ਨੂੰ ਬੰਦ ਨਹੀਂ ਕਰ ਸਕਦਾ ਪਰ ਉਸ ਦੇ ਰੂਲ ਇਸ ਵਜ੍ਹਾ ਨਾਲ ਸਖਤ ਕੀਤੇ ਜਾ ਰਹੇ ਹਨ ਬਿਲਕੁਲ ਇਹਦੇ ਨਾਲ ਕੈਨੇਡਾ ਸਰਕਾਰ ਨੂੰ ਹੋਰ ਵੀ ਫਾਇਦਾ ਹੋਏਗਾ ਕਿ ਪੈਸੇ ਜਿਹੜੇ ਨੇ ਜੇ ਪਹਿਲਾਂ 25 ਲੱਖ ਜਾ ਰਿਹਾ ਸੀ ਇੱਕ ਬੱਚਾ ਲੈ ਕੇ ਹੁਣ ਤਾਂ 32 ਲੱਖ ਜਾਏਗਾ ਤਾਂ ਸਿੱਧਾ ਸਿੱਧਾ ਉਹਨਾਂ ਦੀ ਇਕਨੋਮੀ ਨੂੰ ਤਾਂ ਫਾਇਦਾ ਹੋ ਰਿਹਾ ਪਰ ਪੰਜਾਬ ਨੂੰ ਇਹਦਾ ਨੁਕਸਾਨ ਜਿਹੜਾ ਹੈ ਉਹ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਹੁਣ ਲੋਨ ਜਿਹੜੇ ਨੇ ਉਹ ਹੋਰ ਜ਼ਿਆਦਾ ਲੈਣੇ ਪੈਣਗੇ ਕਰਜ਼ਾ ਜਿਹੜਾ ਹੈ ਹੋਰ ਜ਼ਿਆਦਾ ਚੁੱਕਣਾ ਪਊਗਾ ਜਿਵੇਂ ਤੁਸੀਂ ਸਟਾਰਟਿੰਗ ਦੇ ਗੱਲ ਵਿੱਚ ਗੱਲ ਕੀਤੀ ਹੈ ਕਿ ਇੱਕ ਤਾਂ 2-3 ਤਰ੍ਹਾਂ ਦੀਆਂ ਫੈਮਿਲੀਜ਼ ਨੇ ਪੰਜਾਬ ਦੇ ਵਿੱਚ ਇੱਕ ਤਾਂ ਵੈਲ ਆਫ ਨੇ ਜਿਹੜੇ ਕੋਈ ਕਰਜ਼ੇ ਦੀ ਜ਼ਰੂਰਤ ਨਹੀਂ ਉਹ ਪੈਸੇ ਲਾ ਸਕਦੇ ਨੇ ਬੱਚਿਆਂ ਨੂੰ ਭੇਜ ਸਕਦੇ ਨੇ ਪਰ ਜਿਹੜੀ ਮਿਡਲ ਕਲਾਸ ਹੈ ਜਾਂ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ ਦੇਖੋ ਜਿਹੜੇ ਨੌਕਰੀ ਪੇਸ਼ਾ ਲੋਕ ਨੇ ਉਹ ਵੀ ਲੋਨ ਲੈ ਕੇ ਬੱਚਿਆਂ ਨੂੰ ਭੇਜਦੇ ਨੇ ਕਿਉਂਕਿ ਕਿਸੇ ਕੋਲੇ 20-25-30 lakh ਰੁਪਏ ਇੱਕਦਮ ਜਿਹੜਾ ਉਹ ਨਹੀਂ ਹੁੰਦਾ ਹੈਗਾ ਕੋਈ GPF ਕਢਵਾ ਕੇ ਕੋਈ ਬੈਂਕ ਤੋਂ ਲੋਨ ਲੈ ਕੇ ਕਿਵੇਂ ਨਾ ਕਿਵੇਂ ਕਰਕੇ ਕਿਉਂਕਿ ਉਹਨਾਂ ਨੂੰ ਇੱਕ ਆਸ ਹੁੰਦੀ ਸੀਗੀ ਕਿ ਬੱਚਾ ਸਾਡਾ ਗਿਆ ਉੱਥੇ ਜਾ ਕੇ ਉਹਨਾਂ ਨੇ 2 ਸਾਲ ਦੀ ਪੜ੍ਹਾਈ ਹੁੰਦੀ ਹੈ 2 ਸਾਲ ਤੋਂ ਬਾਅਦ 3-4 ਸਾਲ 'ਚ ਉੱਥੇ PR ਮਿਲ ਜਾਂਦੀ ਹੈ ਤਾਂ ਉਹ ਸੌਖਾ ਹੋ ਜਾਏਗਾ ਉਹਦੀ ਜ਼ਿੰਦਗੀ ਜਿਹੜੀ ਆ ਸੰਵਰ ਜਾਵੇਗੀ ਉਹਨਾਂ ਨੂੰ ਇਹ ਲੱਗਦਾ ਸੀਗਾ ਪਰ ਜਦੋਂ ਹੁਣ 25 ਤੋਂ ਅਮਾਊਂਟ ਹੋਰ ਵਧਣ ਲੱਗ ਗਈ ਹੈ ਤਾਂ ਇੱਕ ਕਰਜ਼ਾ ਜਿਹੜਾ ਦੇਖੋ ਤੁਸੀਂ ਕਿੰਨੀਆਂ ਖਬਰਾਂ ਰੋਜ਼ ਆਉਂਦੀਆਂ ਨੇ ਸਾਡੇ ਕੋਲੇ ਕਿ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ ਸਟ੍ਰੈਸ ਲੈਵਲ ਵੱਧ ਰਿਹਾ ਹੈ ਹਰ ਰੋਜ਼ ਇੱਕ ਦੋ ਖਬਰਾਂ ਜਿਹੜੀਆਂ ਕੈਨੇਡਾ ਤੋਂ ਆਉਣ ਲੱਗੀਆਂ ਨੇ ਕਿ ਹਜੇ 10 ਦਿਨ ਪਹਿਲਾਂ ਗਿਆ ਸੀ ਤਾਂ ਕਿਤੇ ਨਾ ਕਿਤੇ ਉਹਨਾਂ ਤੇ ਸਟ੍ਰੈਸ ਲੈਵਲ ਤਾਂ ਵਧਿਆ ਹੈ ਆਰਥਿਕ ਜਦੋਂ ਤੁਹਾਡੇ ਕੋਲੇ ਕੱਲ ਦਾ ਤੁਹਾਨੂੰ ਪਤਾ ਨਹੀਂ ਕਿ ਤੁਸੀਂ ਰਹਿਣਾ ਕਿਵੇਂ ਆ ਹਰ ਚੀਜ਼ ਉੱਥੇ ਮਹਿੰਗੀ ਹੁੰਦੀ ਜਾ ਰਹੀ ਹੈ ਪਹਿਲਾਂ ਬੇਸਮੈਂਟ ਦੇ ਵਿੱਚ ਤੁਹਾਨੂੰ ਰਹਿਣਾ
$400 देना पैंदा सी, हुण $600 देना पैंदा है। हर चीज़ दा उत्थे खर्चा भी वधिया है ते दोनों पासे तो चुनौतियां सीगियां, विद्यार्थियों नूं काम नहीं मिल रहा हैगा ते एक दे विच होर जिहड़ा थोड़ा जिहा पिछले समय दे विच भी ट्रूडो सरकार ने किया कि पहला जिथे जिहड़े कैंपस तो बाहर विद्यार्थी 20 घंटे काम कर सकते सीगे पर वीक उहनूं 40 घंटे कर दिता। वह पहला जिहड़ी लिमिट सीगी उह 30 नवंबर तक सीगी, उहनूं हुण वधा के 30 अप्रैल तक कर दिता गया। वह 4 महीने की होर वेव ऑफ दिता गया ता जो जिहड़े विद्यार्थी ने, क्योंकि खर्चा नहीं निकल रहा हैगा विद्यार्थियों का, कि वह थोड़ा जिहा ज़्यादा घंटे काम करके अपना जिहड़ा खर्चा है अपने रहन सहन का कढ़ सकण, क्योंकि दोनों नूं सैटिस्फाई करन की कोशिश कर रही है। एक तो जिहड़े उत्थे दे रेजिडेंट्स ने, कैनेडा दे अपने लोकल लोग ने, खास करके जिहड़े पंजाब भारत तो भी पहलां दे लोग गए हुए ने सैट ने, वह भी थोड़ा जिहा इस ते इतराज़ कर रहे हैं कि जिहड़े हुण विद्यार्थी जा रहे हैं इन्हां करके दिक्कतां सामने आ रही ने, घर महंगे हो रहे हैं, कम जिहड़ा है पहला जिथे $16-17 घंटे के मिलते सीगे वह घट के $8-10 मिलन लग गए ने, तो विद्यार्थियों को कम नहीं मिल रहा। जे कम मिल रहा है तो पर आवर के जिहड़े पैसे ने वह भी घट मिल रहे हैं। तो ये नाल ये भी हो सकता है कि हुण आउण वाले समय दे विच कैनेडा दे विच जाण वाले विद्यार्थियों की विच थोड़ी जी कमी भी जरूर आ सकती है। विजय, अच्छा एक चीज़ मैं थोड़ी जी रणबीर इस दे विच होर समझनी चाहवांगा कि जिहड़ियां जिहड़े इमीग्रेशन सेंटर्स ने, जे आपां उहनां दे एंगल तो गल करिए कि इमीग्रेशन सेंटर आम तौर पर ये मन्या जांदा है कि चलो सारियां चीज़ां स्पष्ट रूप दे विच तां नहीं हुंदियां पर कई चीज़ां लुकवियां हुंदियां ने कि जिहड़े पैसे शो करने हुंदे ने, कई बार इमीग्रेशन सेंटर वाले अपने कोलों शो कर देंदे और कह देंदे कि जे तुहाडे कोले शो करन नूं है नहीं 12-13-10 लाख या 7 लाख तां तुसीं सानूं उहदा व्याज दे देना, वह 3 महीने 4 महीने जिनी देर जरूरत है वह पैसा पिया रहेगा। इस तरीके नाल एक फ्लो ऑफ मनी चलता है और उसके बदले दे विच उहनां तों मोटा व्याज जिहड़े इमीग्रेशन सेंटर है उही खरीद उही लै लैंदे है। सो किते ना किते इस चीज़ नूं भी होर ज़्यादा बल पंजाब दे विच, यानी जे मैं सीधे शब्दां च कहां कि बाहर तो पैसे वध देने ही देने है, इत्थे भी तुहाडे नाल पैसे तुहाडा खर्चा होर कई गुणा वध जाणा है। बिल्कुल, क्योंकि जिहड़ी असीं पहलां गल कर रहे सी तां जिहड़ी ट्रांसपेरेंसी है, एक तां कि ट्रांसपेरेंसी यह है कि एक तो स्टूडेंट की फीस होगी, एक तो कॉलेज यूनिवर्सिटी को फीस अदा होगी है, हालांकि उसके भी चलो कमीशन होंगे ने जिहड़े ट्रैवल एजेंट्स या कंसल्टेंट या इमीग्रेशन वाले काम करते हैं। उस तो बाद जिहड़ी है फीस तो बाद जिहड़ी तुहाडी जीआईसी की है, जीआईसी यह होंगी है कि तुहाडे अकाउंट के उत्थे पैसे पे रहने ने। जिहड़ी तुसीं गल कर रहे हो कि जिहड़े इत्थे ट्रैवल एजेंट ने वो पे अपने कोलों करदे, ठीक है वो पे अपने कोलों कर सकते हैं, उहदा वो काफ़ी तिगणा चौगुणा ब्याज जिहड़ा लै लैंदे ने, पर वो उन्हां वो फैमिलीज़ करदियां ने जिन्हां नूं किसे होर पासों लोन वगैरह नहीं मिलता बैंक तो नहीं मिल पाउंदा किसी कारण करके, कोई सिबल स्कोर सही नहीं हैगा जां उहनां कोले आड़तियां तो नहीं मिल पाउंदा जां किसी पासों जदों उन्हां दा वाह नहीं चलता फिर वो ट्रैवल एजेंट ने जिहड़े इमीग्रेशन वाले उन्हां तों। पर यह भी बड़ा औखा कार्ज हैगा है, क्योंकि यह औखा कार्ज किवें है क्योंकि एक एक जिहड़ा इमीग्रेशन वाला इन्ने पैसे अपने कोलों भी वो नहीं दिते जा सकते, क्योंकि उहदे विच इह है कि पैसे वापस तो करने ही पैणे ना। जे अज तुसीं 14 लाख रुपया एक बच्चे नूं एक साल लई देता तां एक साल बाद वो पैसे तो वापस आने चाहिए ना। बिल्कुल, जे बच्चे नूं उत्थे काम मिलेगा वह जी आई सी खर्चण की उहनूं जरूरत नहीं पवेगी तां ही वह पैसे बचे रहणगे, जे उत्थे जाके बच्चे नूं काम नहीं मिलिया उन्हें जी आई सी अपनी यूज कर ली तां पैसे तो चाहे वह बैंक परिवार ते होर बोझ पै जाणा, चाहे वह बैंक से लैके दते ने चाहे वह एजेंट से लैके दते ने। रणबीर तुसी बने रहना साडे नाल, विनय हैरी जुड़ गए ने इमीग्रेशन का, जिन्हों का इमीग्रेशन के चंगा नाम है, इन्हों मसलों के नाल रोज़ डील करते हैं, कोई थोड़ा भी सवाल होया तो पूछ सकते हो। विनय हैरी जी बहुत बहुत स्वागत है न्यूज़ 18 पंजाब से। सीधा सीधा मैं थोड़े तो पहला थोड़ा प्रतिक्रम जानना चाहूँगा कि जी आई सी जिसका रणबीर जिक्र कर रहे हैं 10,000 तो वधा के 20,635 कर दिती गई है कैनेडियन डॉलर, सीधा असर की देखते हो? सीधी सीधी लुट है जी। देखो जिहड़ा काम अगे 10,000 च हुंदा सी उसे चीज का एक करता जी इन्होंने, जिहड़ा बच्चा इथों आपदे सपने लैके जांदा सी बेचारा वह $10,000 औखे सौखे उत्थे बैंक च जमा करांदा सी जी। हुण उहदे लई सीधी सीधी $21,000 करता जी, $20,600। हुण इहदे विच इक मार वक्खरी पै जाणी है कि एक TCS वक्खरा लगना शुरू हो गया जी। एक लैवल तक जदों आपां पैसे बाहर भेजदे हां तां सानूं टैक्स नहीं पैंदा, जदों असीं 6-7 लाख रुपए तो वध भेजना है तां 10-15-20% गवर्नमेंट ने साडे कोल इधर वक्खरा लै लेना है। ठीक है, हुण इह धक्का सीधा सीधा हो गया जी एक स्टूडेंट दे नाल। कल तक जिहड़ा काम 10,000 च हुंदा सी उही काम दा देखो $20,600 लै गए। इह गोरियां दा स्मार्ट सिस्टम है जी कि बंदे भी घट आणगे पैसे भी ज्यादा आणगे। रातों रात इन्होंने स्कीम लाई है भी साडी इकोनमी भी वधिया हो जाऊगी ते लोकां ने ते आणो हटणा नहीं।
ਨਾਲੇ ਜਿਹੜੇ ਲੋਕ ਇੱਥੋਂ ਹਰ ਰੋਜ਼ ਵੀਡੀਓ ਬਣਾਉਂਦੇ ਵੀ ਜੀ ਉੱਥੇ ਜੌਬ ਨਹੀਂ ਹੈਗੀਆਂ, ਇੱਕ ਤਰ੍ਹਾਂ ਦਾ ਉਹਨਾਂ ਨੇ ਆਪ ਦਾ ਉਹ ਹੱਲ ਕੱਢਿਆ ਵੀ ਲੋਕਾਂ ਦੇ ਮੂੰਹ ਵੀ ਬੰਦ ਹੋ ਗਏ ਜੀ, ਤੇ ਨਾਲੇ ਰੁਪਈਏ ਵੀ ਆ ਗਏ, ਨਾਲੇ ਸਰਕਾਰਾਂ ਵੀ ਖੁਸ਼ ਹੋ ਗਈਆਂ, ਨਾਲੇ ਜਿਹੜੇ ਲੋਕ ਉੱਥੇ ਬੇਸਮੈਂਟਾਂ 'ਚ ਰਹਿੰਦੇ ਸੀ ਹੁਣ ਆਰਾਮ ਨਾਲ ਘਰ ਲੈ ਕੇ ਰਹਿਣਗੇ ਜੀ। ਅੱਛਾ ਵੀਰੇ ਹਰੀ ਜੀ, ਤੁਸੀਂ ਤੇ ਰੋਜ਼ ਇਹਨਾਂ ਹਜ਼ਾਰਾਂ ਮਸਲਿਆਂ ਨਾਲ ਡੀਲ ਕਰਦੇ ਹੋ, ਜੇ ਮੈਂ ਥੋੜ੍ਹਾ ਜਿਹਾ ਇੱਕ ਸਾਦੇ ਸ਼ਬਦਾਂ ਦੇ ਵਿੱਚ, ਸਿੰਪਲ ਸ਼ਬਦਾਂ ਦੇ ਵਿੱਚ ਫੋਰ ਐਗਜ਼ਾਮਪਲ ਸਮਝਣਾ ਚਾਹਾਂ ਕਿ ਜੇ ਇੱਕ ਸਟੂਡੈਂਟ ਨੇ ਇੱਕ ਨੋਰਮਲ ਸਟੱਡੀ ਲਈ ਉੱਥੇ ਜਾਣਾ ਹੈ, ਥੋੜ੍ਹਾ ਬਹੁਤ ਕੰਮ ਵੀ ਕਰਨਾ ਹੈ, ਮੌਜੂਦਾ ਸਮੇਂ 'ਚ ਕਿੰਨੇ ਪੈਸੇ ਲੱਗਦੇ ਸੀ ਅਤੇ ਇਸ ਫੈਸਲੇ ਤੋਂ ਬਾਅਦ ਖਰਚ ਦੇ ਵਿੱਚ ਕਿੰਨਾ ਫਰਕ ਆ ਜਾਏਗਾ ਟੋਟਲ, ਜਿਹੜਾ ਤੁਸੀਂ ਟੈਕਸ ਵਗੈਰਾ ਦਾ ਵੀ ਜ਼ਿਕਰ ਕਰ? 30 ਲੱਖ ਰੁਪਈਆ ਪਹਿਲਾਂ ਲੱਗਦਾ ਸੀਗਾ ਜੀ, ਹੁਣ 30 ਲੱਖ ਰੁਪਈਆ ਹੋ ਜਾਣਾ। ਜਿਹੜੇ ਬੰਦੇ ਨੇ 20 ਕੁ ਲੱਖ ਰੁਪਈਆ ਜੁਗਾੜ ਕਰਨਾ ਹੁੰਦਾ ਸੀ ਨਾ, ਉਹ ਵੀ ਪਹਿਲਾਂ ਹੀ ਵਿਚਾਰਾ ਮੰਗ ਸੰਗ ਕੇ ਕਰਦਾ ਸੀਗਾ ਜੀ, ਕਿਸੇ ਰਿਸ਼ਤੇਦਾਰ ਕੋਲ ਮੰਗ ਲਿਆ, ਆੜ੍ਹਤੀ ਕੋਲ ਲੈ ਲਏ। ਠੀਕ ਹੈ, ਹੁਣ ਰਕਮ ਏਡੀ ਕੁ ਵੱਡੀ ਹੋ ਗਈ ਹੈ ਜੀ ਵੀ ਇੱਕ ਵਾਰੀ ਡਰਨਾ ਹਰ ਬੰਦੇ ਨੇ। ਜਿਹੜਾ ਹਰ ਬੰਦੇ ਦਾ ਜਵਾਕ ਕੈਨੇਡਾ ਜਾ ਰਿਹਾ ਸੀਗਾ, ਉਸ ਚੀਜ਼ ਨੂੰ ਇੱਕ ਵਾਰੀ ਹੁਣ ਠੱਲ ਪਾਊਗੀ ਜੀ, ਇੰਨੀ ਰਕਮ ਕੱਢਣੀ। ਹੁਣ ਉੱਥੇ ਨੌਕਰੀ ਤਾਂ ਪਹਿਲਾਂ ਹੀ ਨੀ ਹੈਗੀ ਜੀ, ਪਹਿਲਾਂ ਲੋਕੀ ਉੱਥੇ ਨੌਕਰੀਆਂ ਲਈ ਤਰਸਦੇ ਪਏ ਨੇ, ਇਹ ਹੁਣ ਰੁਜ਼ਗਾਰ ਦਾ ਸਾਧਨ ਨਹੀਂ ਹੋ ਜਾਣਾ। ਹੁਣ ਅਮੀਰ ਘਰਾਂ ਦੇ ਕਾਕੇ ਜਾਣਗੇ ਜਿਨ੍ਹਾਂ ਨੇ ਉੱਥੇ ਜਾ ਕੇ ਮੌਜ ਮਸਤੀ ਕਰਨੀ ਹੈ, ਜਿਨ੍ਹਾਂ ਨੇ ਟਾਈਮ ਸਪੈਂਡ ਕਰਨਾ। ਆਉਣ ਵਾਲਾ ਸਮਾਂ ਬਹੁਤਾ ਵਧੀਆ ਨਹੀਂ ਹੈਗਾ ਕੈਨੇਡਾ ਦਾ, ਕਿਉਂਕਿ ਜਿਸ ਲੈਵਲ ਤੇ ਦੁਨੀਆ ਉੱਥੇ ਪਹੁੰਚ ਗਈ ਹੈ, ਅਗਲੇ 2-4 ਸਾਲ ਨੌਕਰੀਆਂ ਨੂੰ ਬੜੀ ਪ੍ਰੋਬਲਮ ਹੈ ਜੀ ਉੱਥੇ। ਆਪਣੇ ਬੱਚਿਆਂ ਨੂੰ ਨਾ ਭੇਜੋ, ਉੱਥੇ ਹੀ ਸੁਖੀ ਹੈ, ਸਭ ਕੁਛ ਠੀਕ ਹੈ, ਦੂਰੋਂ ਦੇਖ ਕੇ ਲੱਗਦਾ, ਇਹਨਾਂ 'ਚ ਸੱਚਾਈ ਹੈ ਜਾਂ ਇਹ ਸਭ ਕੁਛ ਇਸੇ ਤਰੀਕੇ ਨਾਲ ਕੋਈ ਕਿਸੇ ਕਿਸੇ ਕੋਲ ਸਪੇਸੀ ਦਾ? ਮੇਰਾ ਬੱਚਾ ਵੀ ਦੇਖੋ ਕੈਨੇਡਾ ਦੇ ਵਿੱਚ ਹੈ ਜੀ, ਅਸੀਂ ਵੀ ਆਪਦੇ ਘਰ ਦੇ ਬੱਚੇ ਪੜ੍ਹਾ ਰਹੇ ਹਾਂ ਜੀ, 8-10 ਬੱਚੇ ਬਾਹਰ ਨੇ ਜੀ। ਬੱਚਾ ਪੜ੍ਹਨ ਜਿਹੜਾ ਜਾਂਦਾ ਨਾ ਜੀ, ਉਹਦੀ ਪੜ੍ਹਾਈ ਦਾ ਖਰਚਾ 2-4 ਕਰੋੜ ਰੁਪਈਆ ਹੁੰਦਾ ਜੀ। ਠੀਕ ਹੈ, 50,000 ਤੋਂ 60,000 ਡਾਲਰ ਇੱਕ ਯੂਨੀਵਰਸਿਟੀ ਦੀ ਫੀਸ ਹੁੰਦੀ ਹੈ। ਠੀਕ ਹੈ, ਜਿਨ੍ਹਾਂ ਨੇ ਪੜ੍ਹਨ ਨੂੰ ਭੇਜਣਾ ਉਹ ਬੱਚੇ ਪੜ੍ਹਨ ਜਾਂਦੇ ਆ ਜੀ, ਸਾਡੇ ਲੋਕਾਂ ਨੇ ਇਹਨੂੰ ਰੁਜ਼ਗਾਰ ਦਾ ਸਾਧਨ ਬਣਾਇਆ। ਠੀਕ ਹੈ, ਉਸ ਪੜ੍ਹਾਈ ਦੀ ਕੋਈ ਲੰਬੀ ਚੌੜੀ ਵੈਲਿਊ ਨਹੀਂ ਹੈਗੀ, ਕਿਉਂਕਿ ਜਿਹੜੀ ਪੜ੍ਹਾਈ ਸਾਡੇ ਨਿਆਣੇ ਜਿਹਨਾਂ ਕਾਲਜਾਂ 'ਚ ਪੜ੍ਹਦੇ, ਉੱਥੇ ਲੋਕਲ ਸਿਟੀਜ਼ਨ ਨਹੀਂ ਪੜ੍ਹਦਾ ਜੀ। ਠੀਕ ਹੈ, ਬੇਸਿਕਲੀ ਵੋਕੇਸ਼ਨਲ ਪੜ੍ਹਾਈ ਲਈ ਸਾਡੇ ਲੋਕ ਜਾਂਦੇ ਆ, ਜਿੱਦਾਂ ਸਾਡੇ ITI ਸੈਂਟਰ ਖੁੱਲੇ ਹੋਏ ਆ ਪੰਜਾਬ ਦੇ ਵਿੱਚ। ਠੀਕ ਹੈ, ਉਹਨਾਂ ਦੇ ਵਿੱਚ ਇਲੈਕਟ੍ਰੀਸ਼ੀਅਨ, ਕਾਰਪੈਂਟਰ, ਪਲੰਬਰ ਦਾ ਕੋਰਸ ਹੁੰਦਾ, ਇਹਦਾਂ ਦੇ ਕੋਰਸਾਂ ਦੇ ਵਿੱਚ ਸਾਡੇ ਬੱਚੇ ਦਾਖਲੇ ਲੈ ਰਹੇ ਆ, ਉਹਨਾਂ ਦੇ ਕਾਲਜਾਂ ਦੇ ਵਿੱਚ ਉਹਨਾਂ ਦਾ ਸਿਟੀਜ਼ਨ ਨਹੀਂ ਪੜ੍ਹਦਾ ਜੀ। ਠੀਕ ਹੈ, ਪੜ੍ਹਾਈ ਦਾ ਮਿਆਰ ਕੋਈ ਬਹੁਤਾ ਵਧੀਆ ਨਹੀਂ ਹੈਗਾ, ਇਹ ਇਮੀਗ੍ਰੇਸ਼ਨ ਸਿਸਟਮ ਹੈ, ਮਾਈਗ੍ਰੇਸ਼ਨ ਸਿਸਟਮ ਹੈ ਕਿ ਹਰ ਸਾਲ ਉੱਥੇ ਦੀ ਸਰਕਾਰ 10 ਲੱਖ ਬੰਦਾ ਲੈ ਜਾਂਦੀ ਹੈ ਜੀ, ਅੱਗੇ 10,000 ਡਾਲਰ ਇੱਕ ਕਹਿੰਦਾ ਸੀ, ਹੁਣ 20,600 ਡਾਲਰ ਆਣਗੇ, ਇਹ ਸਿੱਧਾ ਸਿੱਧਾ ਆਪਦਾ ਕਾਰੋਬਾਰ ਹੀ ਡਬਲ ਕਰਤਾ ਜੀ ਇਹਨਾਂ ਨੇ। ਯਾਨੀ ਤੁਸੀਂ ਸਿੱਧਾ ਜਾ ਕੇ ਤੇ ਕੰਮ ਕਰ ਨਹੀਂ ਸਕਦੇ, ਸਿੱਧਾ ਜਾ ਕੇ ਤੇ ਕੰਮ ਕਰ ਨਹੀਂ ਸਕਦੇ, ਇਸ ਕਰਕੇ ਵਾਇਆ ਐਡਮਿਸ਼ਨ ਦੇ ਜ਼ਰੀਏ ਤੁਸੀਂ ਕਹਿ ਰਹੇ ਹੋ ਵੀ ਉੱਥੇ ਬੰਦਾ ਪਹੁੰਚ ਜਾਂਦਾ। ਇਸ ਸਿਸਟਮ ਬਣਿਆ ਜੀ, ਦੁਨੀਆ ਜਾਂਦੀ ਹੈ ਜਾ ਕੇ ਆਪਦੇ ਸ਼ੌਂਕ ਪੂਰੇ ਕਰ ਲੈਂਦੀ, ਇਹ ਉਹਦੇ ਵਾਸਤੇ ਹੈ ਜਿਹਨੇ ਦਿਹਾੜੀ ਲਾਈ ਹੈ ਇੱਥੇ। ਜੇ ਕੋਈ ਬੰਦਾ ਇੱਥੇ ਮਜ਼ਦੂਰ ਦਾ ਕੰਮ ਕਰਦਾ ਹੈ, ਜਿਹੜਾ ਗਊਆਂ ਨੂੰ ਮੱਝਾਂ ਨੂੰ ਪੱਠੇ ਪਾਉਂਦਾ, ਜਿਹਦੇ ਜ਼ਿਮੀਦਾਰੇ ਦਾ ਕੰਮ ਹੈ, ਉਹ ਬੰਦਾ ਕਾਮਯਾਬ ਹੋਊਗਾ। ਸ਼ਹਿਰਾਂ ਵਾਲੇ ਲੋਕ ਤਾਂ ਉੱਥੇ ਰੋਂਦੇ ਵੀ ਹੈ ਜੀ ਜਾ ਕੇ, ਤੇ ਜਿੰਨੀਆਂ ਵੀਡੀਓ ਆਪਾਂ ਦੇਖਦੇ ਹਾਂ ਨਾ ਜੀ, ਲੋਕਾਂ ਦੇ ਜੌਬ ਨਹੀਂ ਹੈਗੀ ਜੀ, ਜੌਬ ਨਹੀਂ ਹੈਗੀ ਉੱਥੇ, ਦਿਹਾੜੀ ਬਹੁਤ ਹੈਗੀ ਜੇ। ਬੱਚਾ ਬਿਲਕੁਲ ਨਹੀਂ ਜਾਣਾ ਚਾਹੀਦਾ, ਜਿਹੜੇ ਬੱਚੇ ਨੂੰ ਇੱਥੇ ਵਧੀਆ ਸੁੱਖ ਮਿਲਿਆ ਹੋਇਆ, ਜਿਹਨੇ ਇੱਥੇ ਪਾਣੀ ਦਾ ਗਲਾਸ ਨਹੀਂ ਪੀਤਾ, ਜਿਹਨੂੰ ਬੈਠੀ ਮਿਲਦੀ ਹੈ, ਉਹਦੇ ਵਾਸਤੇ ਨਹੀਂ ਹੈ, ਕੈਨੇਡਾ ਮਜ਼ਦੂਰਾਂ ਦੇ ਬੱਚਿਆਂ ਵਾਸਤੇ ਹੈ, ਜਿਹਨੂੰ ਦਿਹਾੜੀ ਲਾਣੀ ਆਉਂਦੀ ਹੈ, ਜਿਹੜਾ ਸਵੇਰੇ 4 ਵਜੇ ਉੱਠ ਸਕਦਾ, ਜਿਹੜਾ 50 ਡਿਗਰੀ ਠੰਡ ਦੇ ਵਿੱਚ ਰਹਿ ਸਕਦਾ। ਠੀਕ ਹੈ, ਜਿਹਦੇ ਪਿਓ ਤੇ ਕਰਜ਼ਾ, ਉਹ ਤਾਂ ਮਿਹਨਤ ਕਰਕੇ ਲਾ ਲੂਗਾ ਜੀ ਕਰਜ਼ਾ। ਇੱਥੇ ਤਾਂ ਲੋਕ ਕਿਸੇ ਨੂੰ ਅਸੀਂ ਪੁੱਛਦੇ ਹਾਂ ਨਾ ਜੀ, ਸਾਡੇ ਕੋਲ ਆਉਂਦਾ ਭਾਈ ਕੀ ਕਰਨ ਜਾਣਾ, ਕਹਿੰਦੇ ਪੜ੍ਹਨ ਜਾਣਾ ਜੀ, ਤੇ ਪੜ੍ਹਨ ਜਾਣਾ ਤੇ ਫਿਰ ਕੋਈ ਚੱਜ ਦੀ ਪੜ੍ਹਾਈ ਪੜ੍ਹ ਲਾ, ਪੜ੍ਹਨਾ ਡਿਪਲੋਮਾ ਜੀ। ਜਿਹੜਾ 15 ਸਾਲ ਪਹਿਲਾਂ ਕੈਨੇਡਾ 'ਚ ਡਿਪਲੋਮਾ ਹੁੰਦਾ ਸੀ, ਅੱਜ ਵੀ ਉਹੀ, 15 ਸਾਲ ਬਾਅਦ ਵੀ ਉਹੀ ਡਿਪਲੋਮਾ, ਉਹਦੇ 'ਚ ਕੋਈ ਬਦਲਾਵ ਨਹੀਂ ਹੋਇਆ ਜੀ। ਤੇ ਇਹਦਾ ਇੱਕ ਸਿਸਟਮ ਬਣਾਇਆ ਜੀ ਸਰਕਾਰਾਂ ਨੇ ਉੱਥੇ ਦੀਆਂ, ਕਿ ਬੰਦਾ ਆ ਜਾਂਦਾ ਜੀ ਨਾਲ, ਅੱਗੇ 10,000 ਡਾਲਰ ਆਉਂਦਾ ਸੀ, ਹੁਣ 21,000 ਡਾਲਰ ਆਊਗਾ ਜੀ। ਅੱਛਾ, ਸਾਨੂੰ ਲੋਕਾਂ ਨੂੰ ਸਮਝਣਾ ਪਏਗਾ, ਇੱਕ ਬਹੁਤੀ ਵਧੀਆ ਖੇਡ ਨਹੀਂ ਹੈਗੀ। ਮੈਂ ਪਰਸਨਲੀ ਇਸ ਚੀਜ਼ ਦੇ ਅਗੇਂਸਟ ਜਾਂ ਜੀ, ਕਿ ਬੱਚੇ ਨੂੰ ਬਾਹਰ ਨਹੀਂ ਭੇਜਣਾ ਚਾਹੀਦਾ। ਬੱਚੇ ਨੂੰ ਉਦੋਂ ਭੇਜੋ ਜਦੋਂ ਉਹਦੇ ਹੱਥ 'ਚ ਕੋਈ ਹੁਨਰ ਹੈਗਾ। ਸਾਡੇ ਨਿਆਣੇ ਨੂੰ ਨਾ ਖੜਾ ਨਹੀਂ ਹੋਣਾ ਆਉਂਦਾ, ਕਿਸੇ ਨਿਆਣੇ ਨੂੰ ਕੋਈ ਇੱਕ ਜਗ੍ਹਾ ਦੇ ਨਾ, ਪਲੱਸ 2 ਕਰਨ ਤੋਂ ਬਾਅਦ ਹਲੇ ਸਮਝ ਨਹੀਂ ਹੁੰਦੀ, ਸਿੱਧਾ ਹੀ ਚਲੇ ਜਾਂਦੇ ਨੇ। ਬਾਈ ਕੰਮ ਤਾਂ ਕਦੀ ਜ਼ਿੰਦਗੀ 'ਚ ਕੀਤਾ ਹੀ ਨਹੀਂ ਨਾ ਸਾਡੇ ਨਿਆਣਿਆਂ ਨੇ। ਬੱਚਾ 18 ਸਾਲ ਦਾ ਪੁੱਛਦੇ ਬੇਟਾ ਕੀ ਕਰਦਾ, ਅੰਕਲ ਮੈਂ ਨਾ ਹੁਣ +2 ਕੀਤੀ ਹੈ। ਕਿ ਪੁੱਤਰ 14 ਸਾਲ ਦਾ ਤੂੰ ਸੀਗਾ ਉਦੋਂ, ਤੈਨੂੰ ਸਮਝ ਲੱਗ ਗਈ, ਤੂੰ ਆਪਦੇ ਬਾਪ ਦੇ ਨਾਲ ਉਹਦਾ ਹੱਥ ਬਣਾਇਆ ਲੱਗਦਾ ਨੀ, ਮੈਂ ਨੀ ਕੁਛ ਨੀ ਕੀਤਾ ਜੀ।
ਉਹ ਲਾਟ ਦੇ ਵਿੱਚ ਸਾਡੇ ਮਾਂ ਬਾਪ ਸਾਨੂੰ ਇੰਨਾ ਕੁ ਪਿਆਰ ਕਰਦੇ ਆ ਕਿ ਉਹ ਬੱਚੇ ਨੂੰ ਕੰਮ ਨੀ ਕਰਨ ਦਿੰਦੇ। ਉਹ ਹੁੰਦਾ ਕਿ ਜਦੋਂ ਬਾਹਰ ਚਲ ਜਾਂਦਾ ਉੱਥੇ ਜਾ ਕੇ ਦਿਹਾੜੀਆਂ ਕਰਨੀਆਂ ਪੈਂਦੀਆਂ, ਉਹ ਕੰਮ ਹੁੰਦੇ ਨੀ ਬੱਚਿਆਂ, ਉਹ ਕੰਮ ਹੁੰਦੇ ਨੀ। ਸਹੀ ਗੱਲ, ਇਹ ਬਣਿਆ ਕੰਮ ਸਿਰਫ ਪਿੰਡਾਂ ਵਾਲੇ ਲੋਕਾਂ ਲਈ ਜਾਂ ਮਿਹਨਤੀ ਬੱਚਿਆਂ ਲਈ, ਜਿਹੜੇ ਬੰਦੇ ਦੇ ਵਿੱਚ ਕਰਜ਼ਾ ਉਹਨਾਂ ਨੂੰ ਪਤਾ ਵੀ ਮੈਨੂੰ ਕੰਮ ਕਰਨਾ ਹੀ ਪੈਣਾ। ਠੀਕ ਹੈ, ਇਹ ਜਿਹੜੀ ਸ਼ਹਿਰਾਂ ਦੇ ਨਿਆਣੇ ਚੱਲੇ ਆ ਨਾ ਜੀ, ਇਹਨਾਂ ਤੋਂ ਕੁਛ ਨੀ ਬਣਦਾ ਪਿਆ ਜੀ। ਔਰ ਉੱਥੇ ਜਾ ਕੇ ਚੀਕਾਂ ਵੀ ਇਹੀ ਮਾਰਦੇ ਵੀ ਸਾਡੇ ਕੋਲ ਜੌਬ ਨੀ ਹੈਗੀ। अच्छा वीरे जी, की ये पिछे ये भी तर्क ठीक लगता है कि उतों के लोकल्स के लिए कम घट रहा है, इस करके सरकार वीजा निजम इस तरीके दे या पॉलिसियां बना देंदी है? भाई जी, लोकल बंदा वैसे भी कम करके राजी नहीं, जेड़ा लोकल सिटीजन है वो तो कनेडा जी नहीं रहिंदा जी। जेड़ा बंदा उत्थे पैदा हुंदा ना जी, वो भी पढ़न वास्ते अमरीका जांदा जां इंग्लैंड जांदा जां आस्ट्रेलिया जांदा। 80% तो वध दी आबादी उत्थे बुढ़िया दी है जी इस टाइम। कारोबार तो ना दी कोई चीज ही कोई नहीं है जी, तो सिस्टम बन गया इमीग्रेशन का, 10 लाख बंदा हर साल ले जो, उहदे नाल ही सरकारां चलदियां पईआं, उहदे नाल इकॉनमीआं चलदियां पईआं। एक्सप्लॉयटेशन है साडे बच्चिआं नाल, इन्होंने गड्डियां लैणीआं, इन्होंने किराए देने, इन्होंने रोटियां खानीआं, इन्हां कोलों टैक्स वसूलने, सस्ती लेबर मिल गई अगलिआं नूं। ये तो साडे लोकां नूं समझण दी लोड़ है कि जे पढ़न जाणा अमरीका वर्गे मुल्क च पढ़न जाइए, आस्ट्रेलिया जाइए, इंग्लैंड जाइए, जे पढ़ नहीं जाणा जे पढ़ना ही है कनेडा, तो कोई यूनिवर्सिटी दाखला ले लीए, कोई डिग्री कर लीए, कल नूं किसे काम आ जूगी पढ़ाई। साडे तां लोक छोटे छोटे डिप्लोमे करन जांदे वे। ओ तुसीं ठीक गल कीती है कि एक कारोबार दा जरिया बना लिया गया इस चीज नूं, ते उहदे च पढ़ाई दी आड़ हेठ कारोबार किसे ना किसे तरीके चलाउण दी कोशिश। कल्परेट विच असीं लोक हैगे, असीं भेजदे आ ना, जदों साडा व्यापार आ असीं वी कई वारी सुपने दिखा दिंदे आ उहनूं आपदे ढिड दी रोटी वास्ते। एजेंट इतने जिम्मेदार नहीं है जी। हम देखो अज एजेंट किसी को 10,000-20,000 ला लवे, असं कहने एजेंट ठग है जी। अज ठगी कितनी वड्डी हो गई जी, तुम 10,000 वाला सौदा छड़न लई 1,000 का करता, ये ठगी नहीं नजर आती जी किसी। सरकारां करन तो वो जायज है जी, जे कोई साडे वर्गा किसी को 10-20,000 तो वध मंग लवे जी, अगला कहिंदा जी ये तो चोर है जी, ये तो ठग है जी, इहने कीता कुछ नहीं जी। वो पढ़ाई जिहड़ी 50,000 रुपये की इत्थे मिल जानी है, उहदे वास्ते साडा न्याणा 30 लाख रुपये ला के उत्थे जा रहा। ਸੋ ਜ਼ਾਹਿਰ ਜੀ ਗੱਲ ਹੈ, ਹੁਣ ਇਮੀਗ੍ਰੇਸ਼ਨ ਮੇਰਾ ਪੁੱਛੋ, ਮੇਰਾ ਤੇ ਸੁਭਾਅ, ਮੇਰਾ ਤੇ ਇਸ ਮਸਲੇ ਦੇ ਉੱਤੇ ਇਹੀ ਕਹਿਣਾ ਕਿ ਬੱਚੇ ਨੂੰ ਬਾਹਰ ਨਹੀਂ ਜਾਣਾ ਚਾਹੀਦਾ। ਉਹਨੂੰ ਜਾਣਾ ਚਾਹੀਦਾ ਵੀ ਜਿਹਦੇ ਕੋਲ ਇੱਥੇ ਰੋਟੀ ਨਹੀਂ ਹੈਗੀ ਖਾਣ ਨੂੰ, ਜਿਹੜਾ ਦਿਹਾੜੀ ਲਾਉਣ ਨੂੰ ਤਿਆਰ ਹੈ, ਜਿਹੜੇ 25-30 ਲੱਖ ਲਾ ਕੇ ਸੋਚਦੇ ਵੀ ਅਸੀਂ ਉੱਥੇ ਜਾ ਕੇ ਨੌਕਰੀ ਕਰ ਲਾਂਗੇ ਤਾਂ ਸਾਨੂੰ ਜੌਬ ਮਿਲ ਜਾਏਗੀ। ਜੌਬ ਸਮਝਣਾ ਪੈਣਾ, ਇਹ ਜੌਬ ਨਹੀਂ ਹੈ, ਦਿਹਾੜੀ ਹੈ। ਦਿਹਾੜੀ ਹੈ, ਉਹ ਕਿਸੇ ਸਟੋਰ 'ਚ ਮਿਲੇ ਜਾਂ ਕਿਸੇ ਖੇਤ 'ਚ ਮਿਲੇ, 5-7 ਲੱਖ ਰੁਪਏ ਕਮਾ ਲੂਗਾ ਜੀ ਉਹ ਮਹੀਨੇ ਦਾ। ਜਿਹਦੇ 14-15 ਘੰਟੇ ਕੰਮ ਕਰਨਾ ਨਾ ਜੀ, ਉਹਨੇ ਆਪਣੇ ਜੋਗੀ ਰੋਟੀ ਵਧੀਆ ਕਮਾ ਲੈਣੀ, ਉਹਨੇ ਆਪਦੇ ਬਾਪ ਨੂੰ ਵੀ ਪੈਸੇ ਭੇਜ ਲੈਣੇ, ਤੇ ਜਿਹਨੇ ਪਾ ਕੇ ਬ੍ਰਾਂਡਿਡ ਕੱਪੜੇ ਜਾਣੇ ਆ ਜੀ, ਉਹਦਾ ਕੁਛ ਨਹੀਂ ਬਣਨਾ। ਉਹਦਾ ਕੁਛ ਨਹੀਂ ਬਣਨਾ, ਬਹੁਤ ਸਾਰੀਆਂ ਚੀਜ਼ਾਂ ਨੇ ਸਮਝਣੀਆਂ ਪੈਂਦੀਆਂ ਜਦੋਂ ਐਸਾ ਕੋਈ ਫੈਸਲਾ ਆਉਂਦਾ ਹੈ। ਰਣਬੀਰ, ਤੁਹਾਡਾ ਕੋਈ ਸਵਾਲ ਹੈ? ਚਲੋ ਸ਼ੁਕਰੀਆ ਰਣਬੀਰ, ਕੋਈ ਹੈ ਸਵਾਲ ਜੁੜੇ ਹੋਏ ਹੋ? ਮੇਰੀ ਆਵਾਜ਼ ਮਿਲ ਰਹੀ ਹੈ? ਹਾਂਜੀ ਹਾਂਜੀ। ਸਵਾਲ ਪਹਿਲਾਂ ਤਾਂ ਵਿਨੇ ਹੈਰੀ ਨੂੰ ਵੀ ਹੈਗਾ ਹੈ ਕਿ ਲੱਖਾਂ ਸਟੂਡੈਂਟ ਹੁਣ ਤੁਸੀਂ ਬਾਹਰ ਭੇਜ ਕੇ, ਹੁਣ ਤੁਸੀਂ ਖੁਦ ਇਹ ਗੱਲ ਕਹਿ ਰਹੇ ਹੋ, ਗੁੱਲ ਖੁਦ ਔਨ ਰਿਕਾਰਡ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਨਹੀਂ ਜਾਣਾ ਚਾਹੀਦਾ ਸੀ ਵਿਦਿਆਰਥੀਆਂ ਨੂੰ, ਪਰ ਤੁਸੀਂ ਕਲਪ੍ਰਿਟ ਹੁਣ ਮਾਪਿਆਂ ਨੂੰ ਦੱਸ ਰਹੇ ਹੋ, ਪਰ ਤੁਸੀਂ ਖੁਦ ਵੀ ਤਾਂ ਹੋ ਨਾ ਫਿਰ, ਅੱਜ ਤੱਕ ਤੁਸੀਂ ਲੱਖਾਂ ਵਿਦਿਆਰਥੀਆਂ ਨੂੰ ਕੈਨੇਡਾ ਭੇਜਤਾ, ਤੇ ਹੁਣ ਤੁਸੀਂ ਇਹ ਗੱਲ ਇਹ ਗਿਆਨ ਦੇ ਰਹੇ ਹੋ। ਹੁਣ ਤੁਸੀਂ ਵਪਾਰਿਕ ਤੌਰ ਤੇ ਅੱਡੇ ਤੇ ਬਹਿ ਕੇ ਵਪਾਰ ਕਰੀਦਾ, ਇੱਥੇ ਸਮਾਜ ਦੀ ਗੱਲ ਹੋ ਰਹੀ ਹੈ ਨਾ, ਆਪਦੇ ਕਹੇ ਧੀ ਪੁੱਤ ਨੂੰ ਤੁਸੀਂ ਝੂਠ ਬੋਲ ਕੇ ਥੋੜੀ ਭੇਜਣਾ ਜੀ, ਲੋਕਾਂ ਨੂੰ ਦੱਸਣਾ ਪੈਣਾ ਨਾ ਜੀ, ਕਦੋਂ ਤੱਕ ਅਸੀਂ ਕਿਸੇ ਨੂੰ ਬੇਵਕੂਫ ਬਣਾਈ ਜਾਵਾਂਗੇ। ਮੈਂ ਤਾਂ 8 ਸਾਲ ਪਹਿਲਾਂ ਆਪਦੀਆਂ ਸਟੇਟਮੈਂਟਾਂ ਕੱਢ ਲਓ ਮੇਰੀਆਂ ਇੰਟਰਵਿਊ, ਮੈਂ ਤਾਂ ਉਦੋਂ ਵੀ ਕਹਿੰਦਾ ਸੀ ਨਹੀਂ ਜਾਣਾ ਚਾਹੀਦਾ, ਮੈਂ ਤਾਂ ਅੱਜ ਵੀ ਕਹਿੰਦਾ ਨਹੀਂ ਜਾਣਾ। ਚਲੋ ਇੱਕ ਹੋਰ ਸਵਾਲ ਹੈ ਇਹਦੇ ਨਾਲ ਹੀ ਵਿਨੇ ਹਰੀ ਜੀ, ਇੱਕ ਹੋਰ ਸਵਾਲ ਹੈ ਵਿਜੇ ਕਿ ਇੱਕ ਦੁਆਰਾ ਅਸੀਂ ਇਹ ਸਮਝਣਾ ਚਾਹਾਂਗੇ ਅਸਲ ਦੇ ਵਿੱਚ ਸਾਡਾ ਅੱਜ ਮੋਟਿਵ ਕੀ ਹੈ ਇਸ ਖਬਰ ਦਾ, ਕਿ ਪੰਜਾਬ ਦੇ ਲੋਕਾਂ ਤੇ ਅਸਰ ਦੀ ਗੱਲ ਕਰ ਰਹੇ ਹਾਂ, ਵਿਦਿਆਰਥੀਆਂ ਤੇ ਅਸਰ ਦੀ ਗੱਲ ਕਰ ਰਹੇ ਹਾਂ ਕਿ ਪੰਜਾਬ ਤੇ ਇਸ ਦਾ ਅਸਰ ਕੀ ਹੈ। ਪੰਜਾਬ ਤੇ ਤਾਂ ਸਰਕਾਰ ਤੇ ਵੀ ਬਹੁਤ ਕਰਜ਼ਾ ਏ, ਪੰਜਾਬ ਤੇ ਵੀ ਬਹੁਤ ਕਰਜ਼ਾ ਏ, ਲੋਕਾਂ ਤੇ ਵੀ ਕਰਜ਼ਾ ਵਧੇਗਾ ਇਸ ਦੇ ਨਾਲ। ਦੇਖੋ ਜੀ, ਕਰਜ਼ਾ ਤਾਂ ਹੁਣ ਸਿੱਧਾ ਸਿੱਧਾ ਦੇਖੋ, 10,000 ਵਾਲੀ ਚੀਜ਼ ਸਿੱਧੀ 21,000 ਦੀ ਕਰਜ਼ੇ, ਇੱਥੋਂ ਵਿਆਜ ਹੀ ਨਹੀਂ ਲੱਥਣਾ ਜੀ। ਲੋਕਾਂ ਨੂੰ ਸਮਝਣਾ ਪਏਗਾ ਜੀ, ਇਹ ਤਾਂ ਹੁਣ ਜੇ ਕਿਸੇ ਨੂੰ ਨਸ਼ਾ ਲੱਗ ਜਾਂਦਾ ਤਾਂ ਤੁਸੀਂ ਛੁਡਾਉਣਾ ਤੁਹਾਨੂੰ ਪਤਾ ਕਿੰਨਾ ਔਖਾ ਹੁੰਦਾ,
ਹੁਣ ਜਿਹਨੇ ਕੈਨੇਡਾ ਗਰਾਰੀ ਜਿਹਦੀ ਫਸੀ ਅਸੀਂ ਜਿੰਨਾ ਮਰਜ਼ੀ ਕਿਸੇ ਨੂੰ ਲੈਕਚਰ ਦੇ ਦਈਏ ਕਿ ਭਰਾਵਾ ਨਾ ਜਾ ਲੈ ਕਹਿੰਦਾ ਫਿਰ ਤੂੰ ਭੇਜਦਾ ਕਿਉਂ ਮੈਂ ਤੂੰ ਆਪਣੀ ਦੁਕਾਨ ਬੰਦ ਕਰ ਦੇ ਏਦਾਂ ਦੇ ਮੈਸੇਜ ਆਉਂਦੇ ਸੀ ਸਾਨੂੰ ਚਲੋ ਕਹਿੰਦਾ ਜੀ ਤੁਸੀਂ ਪੰਜਾਬ ਖਾਲੀ ਕਰਤਾ ਵੀ ਖਾਲੀ ਕਰਤਾ ਭਾਜੀ ਸਕਸੈਸ ਸਟੋਰੀ ਵੀ ਹੈਗੀਆਂ ਨਾ ਜੀ ਮੈਂ ਕਹਿੰਦਾ ਨਹੀਂ ਜਾਣਾ ਚਾਹੀਦਾ ਮੈਂ ਨਾਲ ਇਹ ਵੀ ਕਹਿੰਦਾ ਨਾ ਜੀ ਜਿਹੜੇ ਬੰਦਾ ਇਮਾਨਦਾਰ ਹੈ ਜਿਹਨੂੰ ਦਿਹਾੜੀ ਲਾਣੀ ਆਉਂਦੀ ਹੈ ਜਿਹਨੇ ਸਾਰਾ ਦਿਨ ਯੂਟਿਊਬ ਇੰਸਟਾਗ੍ਰਾਮ ਨਹੀਂ ਚਲਾਉਣੀ ਉਹਦੇ ਵਾਸਤੇ ਬਣਿਆ ਨਾ ਜੀ ਕੈਨੇਡਾ ਪਰ ਵਿਨੇ ਹੈਰੀ ਜੀ ਡੁੱਬੀ ਤਾਂ ਤਾਂ ਕਹਿੰਦੇ ਜੇ ਸਾਹ ਨਾ ਆਇਆ ਜੇ ਲੋਕਾਂ ਕੋਲ 20-25 ਲੱਖ ਰੁਪਿਆ ਹੋਵੇ ਕਰਜ਼ਾ ਉਹਨਾਂ ਨੂੰ ਨਾ ਚੁੱਕਣਾ ਪਵੇ ਹੋਰ ਉਹਨਾਂ ਕੋਲ ਕੋਈ ਰਾਹ ਹੋਵੇ ਵਿਦਿਆਰਥੀਆਂ ਵੱਲ ਤਾਂ ਉਹ ਕਿਉਂ ਭੇਜਣ ਕੈਨੇਡਾ ਉਹਨਾਂ ਨੂੰ ਵੀ ਲੱਗਦਾ ਨਾ ਕਿ ਸਾਡਾ ਬੱਚਾ ਉੱਥੇ ਜਾ ਕੇ ਸੈੱਟ ਹੋ ਜਾਏਗਾ ਅੱਜ ਜਾਏਗਾ ਉੱਥੇ ਕੰਮ ਮਿਲ ਜਾਏਗਾ ਕੰਮ ਕਰਨ ਦੇ ਨਾਲ ਉਹ ਆਰਥਿਕ ਤੌਰ ਤੇ ਮਜ਼ਬੂਤ ਹੋ ਜਾਏਗਾ ਕੱਲ੍ਹ ਨੂੰ ਕਲੀਅਰ ਹੋ ਜਾਏਗਾ ਉਹਦਾ ਸਿਟੀਜ਼ਨ ਹੋ ਜਾਏਗਾ ਉਹ ਬਾਈ ਇਹ ਨਾ ਇੱਕ ਸੁਪਨਾ ਹੈਗਾ ਜੀ ਸਾਰਿਆਂ ਦਾ ਪੂਰਾ ਨਹੀਂ ਹੁੰਦਾ 10% ਲੋਕ ਕਾਮਯਾਬ ਹੁੰਦੇ ਆ ਜੀ 90% ਮੁੜ ਜਾਂਦੇ ਉੱਥੋਂ ਇੱਥੇ ਨਾਲੋਂ ਜ਼ਿਆਦਾ ਨਸ਼ਾ ਮਿਲਦਾ ਜੀ ਉੱਥੇ ਆਪਾਂ ਦੇਖਦੇ ਹਾਂ ਰੋਜ਼ ਫਲਾਈਟਾਂ ਦੇ ਵਿੱਚ ਇੰਨੀ ਦੁਨੀਆ ਕੈਨੇਡਾ ਜਾ ਰਹੀ ਹੈ ਆਪਾਂ ਕਦੀ ਚੈੱਕ ਕੀਤਾ ਉੱਥੋਂ ਲਾਸ਼ਾਂ ਕਿੰਨੀਆਂ ਆਉਂਦੀਆਂ ਜੀ ਰੋਜ਼ ਚਲੋ ਤੁਸੀਂ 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 ਵਿਨੇ ਹਰੀ ਜੀ ਖੁਦ ਹੀ ਜ਼ਿਕਰ ਕੀਤਾ ਇਸ ਚੀਜ਼ ਦਾ ਹਾਰਟ ਅਟੈਕ ਮਤਲਬ ਜਿੰਨੀਆਂ ਖਬਰਾਂ ਆਉਂਦੀਆਂ ਉਹਦੇ ਪਿੱਛੇ ਰੀਜ਼ਨ ਲਿਖਿਆ ਹੁੰਦਾ ਹੈ ਹਾਰਟ ਅਟੈਕ ਨਾਲ ਮੌਤ ਹੋਈ ਕੀ ਵਾਕਈ ਉਸਦੇ ਪਿੱਛੇ ਹਾਰਟ ਅਟੈਕ ਹੀ ਵਜ੍ਹਾ ਜਾਂ ਤੁਹਾਡੀ ਜਾਣਕਾਰੀ ਕੁਝ ਹੋਰ ਕਹਿੰਦੀ ਹੈ ਹੁਣ ਤੱਕ ਜੀ ਉੱਥੇ ਨਾ ਇੱਕ ਪੂਰੇ ਕੈਨੇਡਾ ਵਿੱਚ ਨਾ ਜੀ ਇੱਕ ਵੱਖਰੀ ਜੀ ਬਿਮਾਰੀ ਹੈ ਸਟ੍ਰੈਸ ਦੀ ਅੱਛਾ ਬੰਦਾ ਨਾ ਮੈਂਟਲੀ ਅਪਸੈਟ ਹੋ ਜਾਂਦਾ ਉੱਥੇ ਜਾ ਕੇ ਇੱਥੋਂ ਸੁਪਨੇ ਵੱਡੇ ਲੈ ਕੇ ਜਾਂਦਾ ਜਦੋਂ ਉੱਥੇ ਦੇਖਦਾ ਹੈ ਲੱਭਦਾ ਹੀ ਕੁਛ ਨੀ ਫਿਰ ਉਹਨੂੰ ਮਾਨਸਿਕ ਰੋਗ ਲੱਗ ਜਾਂਦੇ ਜੀ ਕਈ ਤਰ੍ਹਾਂ ਦੇ ਉਹ ਨਾ ਹਾਰਟ ਅਟੈਕ ਦਾ ਹੁੰਦਾ ਮਲਟੀਪਲ ਉਹਨੂੰ ਬਿਮਾਰੀਆਂ ਲੱਗੀਆਂ ਹੁੰਦੀਆਂ ਜੀ ਗੁੰਮ ਸੁੰਮ ਹੋ ਜਾਂਦਾ ਉਹਨੂੰ ਪਤਾ ਮੈਂ ਬਾਪ ਦੀ ਜ਼ਮੀਨ ਉਲਟਾ ਕੇ ਆ ਗਿਆ ਗਹਿਣੇ ਪਾ ਆ ਪਿਓ ਦਾ ਮੈਂ ਸਾਰਾ ਕਰਜ਼ਾ ਚੜਾਤਾ ਕਾਮਯਾਬ ਉੱਥੇ ਹੁੰਦਾ ਨੀ ਪਿਆ ਫਿਰ ਕੀ ਹੁੰਦਾ ਫਿਰ ਉਹ ਬੱਚਾ ਡਿਪਰੈਸ਼ਨ ਚ ਜਾਂਦਾ ਜੀ ਫਿਰ ਉਹ ਨਸ਼ਿਆਂ ਦੇ ਵਿੱਚ ਪੈਂਦਾ ਫਿਰ ਉੱਥੇ ਵੀ ਗਲਤ ਕੰਮ ਕਰਦਾ ਜੀ ਇਹ ਤਾਂ ਮਾਂ ਪਿਓ ਨੂੰ ਇਸ ਉਮਰ ਚ ਨਿਆਣਾ ਨਾਲ ਰੱਖਣ ਦੀ ਲੋੜ ਹੁੰਦੀ ਹੈ ਜੀ 18 ਸਾਲ ਦਾ ਜਵਾਕ ਮਤਲਬ ਉਹ ਇੱਕ ਤਰ੍ਹਾਂ ਦਾ ਬਰੂਦ ਹੈ ਤੁਹਾਡੇ ਹੱਥ ਦੇ ਵਿੱਚ ਤੁਸੀਂ ਉਹਦੇ ਨਾਲ ਰਹਿਣਾ ਬੱਚਾ ਉਦੋਂ ਕੱਢੋ ਘਰੋਂ ਬਾਹਰ ਜਦੋਂ ਉਹਦੀ ਉਮਰ 22-23 ਸਾਲ ਹੋ ਗਈ ਹੈ 18 ਸਾਲ ਨੂੰ ਜਿੱਧਰ ਨੂੰ ਕਿਸੇ ਨੇ ਤੋਰਨਾ ਨੇ ਤੁਰ ਪੈਣਾ ਜੀ ਅੱਛਾ ਕੀ ਇਸ ਚੀਜ਼ ਚ ਸੱਚਾਈ ਹੈ ਵਿਨੇ ਜੀ ਕਿ ਅਸੀਂ ਕਈ ਵਾਰੀ ਦੇਖੋ ਇਹਦਾ ਸਬੂਤ ਤੇ ਕੋਈ ਹੈ ਨਹੀਂ ਪਰ ਕਈ ਵਾਰੀ ਸੁਣਿਆ ਕਿ ਉੱਥੇ ਜਦੋਂ ਮਜਬੂਰੀ ਵਸ ਜਦੋਂ ਕਿਤੋਂ ਪੈਸਾ ਨਹੀਂ ਲੱਭਦਾ ਤਾਂ ਫਿਰ ਜਿਹੜੇ ਡਰੱਗ ਪੈਡਲਰਸ ਨੇ ਉਹ ਉਹਨਾਂ ਦਾ ਇਸਤੇਮਾਲ ਕਰਦੇ ਆ ਉਹਨਾਂ ਨੂੰ ਭਰਮਾ ਲੈਂਦੇ ਆ ਸਟੂਡੈਂਟਸ ਨੂੰ ਬਈ ਜਿੰਨੇ ਕ ਫੜੇ ਜਾਂਦੇ ਆ ਲੋਕ ਦੇਖੋ ਕਿ ਯੰਗ ਬੱਚੇ ਨੇ ਜੀ ਸਾਡੇ ਪਿੰਡਾਂ ਦੇ ਬੱਚੇ ਨੇ ਵਿਚਾਰੇ ਨੂੰ ਗਲਤ ਕੰਮ ਕਰਨ ਲਈ ਮਜਬੂਰ ਹੋਣਾ ਪੈ ਜਾਂਦਾ ਜੀ ਮਤਲਬ ਕੁਛ ਨਾ ਕੁਛ ਸੱਚਾਈ ਹੈ ਇਸ ਗੱਲ ਚ ਸੱਚਾਈ ਬਾਈ ਜੀ ਏਦਾਂ ਨੀ ਸਾਰੇ ਬੱਚੇ ਏਦਾਂ ਦੇ ਨੀ ਹੈਗੇ ਬਟ ਜਦੋਂ ਕੋਈ ਮਜਬੂਰ ਹੋ ਜਾਂਦਾ ਨਾ ਮਜਬੂਰੀ ਫਿਰ ਕੁਛ ਵੀ ਕਰਾ ਦਿੰਦੀ ਹੈ ਜੀ ਕਿਸੇ ਕੋਲ ਜਿਹਦੇ ਕੋਲ ਠੰਡ ਇੰਨੀ ਜ਼ਿਆਦਾ ਰੋਟੀ ਬੰਦੇ ਕੋਲ ਖਾਣ ਨੂੰ ਨੀ ਹੈਗੀ ਤੇ ਉਹ ਪਿੱਛੋਂ ਫੋਨ ਕਰੀ ਜਾਂਦਾ ਪਿਆ ਮਾਂ ਰੋਂਦੀ ਪਈ ਹੈ ਆੜਤੀਏ ਤੰਗ ਕਰਦਾ ਪਿਆ ਰਿਸ਼ਤੇਦਾਰ ਭੈਣ ਭਰਾ ਕਲੋਲਾਂ ਕਰਦਾ ਫਿਰ ਕੀ ਕਰੂਗਾ ਬੱਚਾ ਉੱਥੇ ਵਾਪਸ ਉਹ ਆ ਨੀ ਸਕਦਾ ਉਹ ਸਾਡੀਆਂ ਵੀਡੀਓ ਤੇ ਕਮੈਂਟ ਲਿਖੀ ਜਾਂਦਾ ਯਾਰ ਨਾ ਭੇਜੋ ਨਾ ਭੇਜੋ ਅਸੀਂ ਵੀ ਸਮਝਦੇ ਹਾਂ ਲੋਕਾਂ ਦੀਆਂ ਦਿੱਕਤਾਂ ਨੂੰ ਬਟ ਅਸੀਂ ਜਿੰਨਾ ਕੁ ਜੋਗੇ ਹੈਗੇ ਹਾਂ ਲੋਕਾਂ ਨੂੰ ਹੁਣ ਫ੍ਰੀ ਭੇਜਣ ਦੀ ਕੋਸ਼ਿਸ਼ ਕਰਦੇ ਹਾਂ ਵੀ ਭਾਈ ਜੇ ਕਿਸੇ ਦਾ ਧੀ ਪੁੱਤ ਜਿਹਦੇ ਕੋਲ ਪੈਸੇ ਨਹੀਂ ਹੈ ਲਿਆਓ ਥੋੜੇ ਨਾ ਭੇਜ ਦਿੰਦੇ ਹੁਣ ਮੈਨੂੰ ਲੋਕ ਅਕਸਰ ਨਿੰਦਦੇ ਆ ਵੀ ਤੁਸੀਂ ਆਪ ਕਿਉਂ ਚਲੇ ਜਾਂਦੇ ਜੇ ਆਪ ਕਿਉਂ ਵਪਾਰ ਕਰ ਵਪਾਰ ਹੈ ਨਾ ਜੀ ਸਾਡਾ ਬੱਚੇ ਦਾ ਅਸੀਂ ਵੀ ਪਾਲਣੇ ਆ ਨਾ ਜੀ ਬਟ ਸੱਚਾਈ ਇਹ ਹੈ ਵੀ ਇਹ ਖਤਰਨਾਕ ਜੀ ਚੀਜ਼ ਹੈ ਇਹਦੇ ਨੂੰ ਘੱਟ ਹੀ ਲੋਕ ਤੁਰਨ ਤਾਂ ਵਧੀਆ ਜੀ